वाहेगुरु जी वाहेगुरु जी। सो गुड मॉर्निंग जी, गुड मॉर्निंग फ्रॉम पोवारी। हेलो, लेट्स गो फॉर राइड। ओके, सो आपा कल पोवारी आ गए सके ते इत्थे आके आपा टेंट कट लिया सी। बड़ा मजा आया राती, वैसे सौण दे विच ना बस अड्डे पहली बार असी टेंट लाया ते सानू स्वाद आया जी सौ के। ते अज हैगा आ जी नेक्स्ट डे, ते आपा ना अज दी छुट्टी कीती है। हाँ। छुट्टी आपा इस लई कीती है क्योंकि अपने कपड़े धोण वाले सीगे, नहाउणा सी, हेयर वॉश करने सी, समान थोड़ी बहुती सेटिंग करनी सी। हाँ। ओ सब करन दे लई ते आपा इत्थे एक रूम लिया। सो ओ रूम जेड़ा है ओ आला रूम है, ते ए रूम दे असी 400 रुपया पे कीता है एक दिन दा। एदे विच सानू डबल रूम है ते वॉशरूम भी है ना। हाँ जी। अज दिन हो गया है जी 27वां दिन अज हो गया, ते आपां किन्ने एल्टीट्यूड ते हां? आपां 6400 फुट 6400 फुट दी ऊंचाई ते हां। ते अज बहुत स्पेशल ब्लॉग है, स्पेशल इस लई है क्योंकि जिन्ने बंदे भी घूमना चाहते ने है ना, ते जेडे पहली बार स्टार्ट करना चाहते ने उन्हां नूं नहीं पता हुंदा कि समान केड़ा केड़ा कैरी करिए केड़ा छड़िए। सो आपां अज चाहे किसी ने गड्डी च घूमना, चाहे किसी ने बाइक ते घूमना, चाहे साइकिल ते, अज आपां तुहानूं दस्सांगे कि केड़ी केड़ी चीज इंपोर्टेंट हुंदी आ घूमण दे लई, ते असीं की चक्किया है उह सारा कुछ तुहानूं अज दिखावांगे इस वीडियो दे विच। सही गल है, स्पेशली नॉर्थ आउण लई। हां, बाकी की की चाहिदा आ। हां, बाकी थोड़ी जी चेहरे दी रंगत तो तुहानूं पता लग गया होणा कि असीं नहा भी लिया, असीं कपड़े वगैरा भी धो लए ने। इस टाइम 2 बजे दा टाइम हो चुका है, ते आ जाओ आपां बड़ा नवी ब्याही वोटी दे वांगू बड़ा सवार के रखिया है समान सारा अपना, ते तुहानूं अंदर चलदे आ, ते अंदर जाके तुहानूं समान दे दर्शन करवाउंदे आ। मूंह दिखाई करदे आ समान दी, आ जाओ। वाहेगुरु जी वाहेगुरु। सही गल है जी। सो आ समान है जिन्ना भी हैगा जेड़ा आपा समान कैरी कर रहे हैं, ते लाइन वाइज हरेक समान दी थानू डिटेल दे विच दस्या जाऊगा। सही गल है, सोहना बड़ा लाल मन अज चमके जा फिर मैं ला लई है ना 5-6 दिन की अज। खास करके टेंट दे विच नहीं मिलदी है ना, हफ्ते संग भी सानू कोई नहीं हैगी दसन लई क्योंकि जिन्ने भी घमक्कड़ बंदे ने ना उन्हां नूं सारिआं नूं पता कि औखे सौखे राहां दे विचों ही लंघण नूं ही सफर कहिंदे ने। ठीक है जी, नाम ही सफर है उहदा, सफर करना है ना। वाहेगुरु जी। हर एक चीज बहुत जरूरी है। हां, इम्पोर्टेंट है। ते मन कौर दे कोल आपां कैमरा फड़ाउने आ, ते आपां दिंदे आ जी डिटेल फिर जाके। वाहेगुरु जी का खालसा, वाहेगुरु जी की फतेह। बोले सो निहाल, सत श्री अकाल, सत श्री अकाल। वाहेगुरु जी। सो सारे तो पहला आपा स्टार्टिंग करते हैं जी अपने रूम तो है ना। हाँ जी। जिहड़ा आपा बाहर रूम बना लेदा अपना। हाँ जी। सो ओदे लई अपने कोल हैगा है जी टेंट, डिकैथलॉन तो लिया है आपा ये टेंट। हाँ जी। ठीक है जी, ए वाला जेड़ा टेंट है 3 परसन का टेंट है। ओके। ठीक है जी, 3 परसन का हम तुसी भी सोचना के बंदे तुसी दो, ते 3 परसन वाला टेंट तुसी क्यों लिया? हाँ जी। भाई जदो तो आप गड्डी च जाने फिर तो जेड़ा समान है आप गड्डी च छड़ सकते हैं, ते कला टेंट आप ला सकते हैं ना, ते उच आप सौ भी सकते हैं। हाँ जी। पर जदो तुसी बाइक ते जाने हो जा साइकिल ते जाने हो थोड़ा जेड़ा लगेज है ना थोड़े को बंदे का ही थां घेर लैंदा। हां जी। हुण जिद्दां मन लो कि 30 किलो मन कोर भार है, 35 मेरे कोल है, असीं 70 किलो तक बंदा नाल चक के घूम रहे हां अद्धा अद्धा करके। सही है जी। सो एक बंदे दे थां ते आपां समान रखी दा है, ते बाकी 2 जगह ते आपां सोई दा है। सही है। ए वाला टेंट डिकैथलॉन तो थानूं ना 3000 दी कीमत दा मिल जाना है 3 परसन दा। हां जी। ते जे 2 परसन दा आया ओह 2100 दा 2000 दा मिल जांदा है जी। हां जी। ते डिकैथलॉन ਤੁਸੀਂ 2000 ਦੇ ਟੈਂਟ ਤੋਂ ਲੈ ਕੇ ਤੁਸੀਂ 50-60 ਹਜ਼ਾਰ ਤੱਕ ਟੈਂਟ ਖਰੀਦ ਸਕਦੇ ਆ, ਉਹ ਤੁਹਾਡੇ ਤੇ ਡਿਪੈਂਡ ਆ। ਸਹੀ ਹੈ ਜੀ। ਸੋ ਇਹ ਹੋ ਗਿਆ ਜੀ ਆਪਣੇ ਕੋਲ ਟੈਂਟ, ਤੇ ਬਹੁਤ ਵਧੀਆ ਟੈਂਟ ਹੈ, ਕਾਫੀ ਸਾਥ ਦੇ ਰਿਹਾ ਇਹ, ਬਾਕੀ ਵੀ ਬਹੁਤ ਯੂਟਿਊਬਰ ਨੇ ਜਿਹੜੇ ਇਸ ਟੈਂਟ ਨੂੰ ਯੂਜ ਕਰਦੇ ਨੇ। ਠੀਕ ਹੈ ਜੀ, ਟੈਂਟ ਹੋ ਗਿਆ ਜੀ। ਤੇ ਟੈਂਟ ਤੋਂ ਬਾਅਦ ਬਾਰੀ ਆਉਂਦੀ ਆ ਜੀ ਸਲੀਪਿੰਗ ਬੈਗਾਂ ਦੀ, ਚੱਲਦੀ ਫਿਰਦੀ ਰਜਾਈ ਆ ਇਹ।
ਕੰਬਲ ਹੈ ਹਨਾ, ਇਹ ਵੀ ਜਿਹੜਾ ਸਲੀਪਿੰਗ ਬੈਗ ਹੈ ਇਹ ਆਪਾਂ ਡੈਕੈਥਲੋਨ ਤੋਂ ਪਰਚੇਸ ਕੀਤਾ ਹੈ, ਠੀਕ ਹੈ ਜੀ। ਇਹਦਾ ਨਾਮ ਹੈ ਟਰੈਕਿੰਗ ਸਲੀਪਿੰਗ ਬੈਗ MT 500। ਓਕੇ ਓਕੇ, ਇਹ ਜਿਹੜਾ ਸਲੀਪਿੰਗ ਬੈਗ ਹੈ ਤੁਹਾਨੂੰ ਹਨਾ -0 ਹੋ ਗਿਆ, 0 ਤੋਂ ਲੈ ਕੇ -5-10 ਤੱਕ ਆਰਾਮ ਨਾਲ ਤੁਹਾਡਾ ਜਿਹੜਾ ਖਿਆਲ ਰੱਖਦਾ ਆ ਵੀ ਤੁਹਾਨੂੰ ਠੰਡ ਨੀ ਮਹਿਸੂਸ ਹੋਊਗੀ -10 ਤੱਕ, ਉਹ ਆਪਾਂ ਗਰੰਟੀ ਲੈਂਦੇ ਆ। ਇਹਦੀ ਜਿਹੜੀ ਕੀਮਤ ਹੈ, ਇਹਦੀ ਕੀਮਤ ਹੈਗੀ ਹੈ ਜੀ 5000 ਰੁਪਇਆ ਇੱਕ ਸਲੀਪਿੰਗ ਬੈਗ ਦੀ। ਤੇ ਇਹਨਾਂ ਦੀ ਇੱਕ ਹੋਰ ਬਹੁਤ ਖਾਸੀਅਤ ਹੈ ਕਿ ਜਦੋਂ ਹਨਾ ਆਪਾਂ ਜਿੱਦਾਂ ਮੰਨ ਲਓ ਆਪਾਂ 2 ਪਰਸਨ ਹੈ ਨਾ, ਆਪਣੇ ਦੋਨਾਂ ਪਰਸਨਾਂ ਨੇ ਆਪਾਂ ਸਲੀਪਿੰਗ ਬੈਗ ਖੋਲ ਲੈਣੇ ਆ, ਖੋਲਣ ਤੋਂ ਬਾਅਦ ਇਹਨਾਂ ਦੇ ਨਾ ਦੋਨੇ ਪਾਸੇ ਜੈਪ ਹੁੰਦੀ ਆ, ਤੁਸੀਂ ਥਲੜੇ ਪੱਲੇ ਨੂੰ ਵੀ ਜੈਪ ਨਾਲ ਸੀ ਸਕਦੇ ਆ, ਇੱਦਾਂ ਜੈਪ ਲਾਲੇ ਉੱਪਰ ਲਾ ਕੇ ਇਹ ਇਕੱਠਾ ਹੋ ਜਾਂਦਾ, ਯਾਨੀ ਤੁਸੀਂ ਬੈਡ ਬਣਾ ਸਕਦੇ ਆ ਜੀ ਇਹਦਾ। ਹਾਂ, ਇਹ ਦੋਨੇ ਇਕੱਠੇ ਹੋ ਜਾਂਦੇ, ਡਬਲ ਬੈਡ ਹੋ ਜਾਂਦਾ ਇਹ। ਓਕੇ, ਠੀਕ ਹੈ ਜੀ, ਇਹ ਹੋ ਗਿਆ ਜੀ ਆਪਣੇ ਕੋਲ ਸਲੀਪਿੰਗ ਬੈਗ, ਠੀਕ ਹੈ ਜੀ। ਉਸ ਤੋਂ ਆਪਾਂ ਅੱਗੇ ਆ ਜਾਂਦੇ ਆ ਜੀ, ਅੱਗੇ ਆਪਣੇ ਕੋਲ ਹੈਗਾ ਆ ਡੈਕੈਥਲੋਨ ਦਾ ਮੈਟਰਸ। ਓਕੇ, ਠੀਕ ਹੈ ਜੀ, ਇਹ ਮੈਟਰਸ ਜਿਹੜਾ ਖੋਲ ਜਾਂਦਾ ਆ, ਖੋਲਣ ਤੋਂ ਬਾਅਦ ਇਹਦੇ ਚ ਹਵਾ ਭਰਦੀ ਹੈ, ਠੀਕ ਹੈ ਜੀ। ਇਹਦੇ ਚ ਫੋਮ ਵੀ ਆ, ਪਹਿਲੀ ਗੱਲ ਤਾਂ ਇਹ ਪੋਲਾ ਬਹੁਤ ਹੈ, ਬਾਕੀ ਜਦੋਂ ਆਪਾਂ ਇਹਨੂੰ ਖੋਲ ਕੇ ਛੱਡ ਦੇਣਾ ਏ ਤੇ ਥੋੜੀ ਬਹੁਤੀ ਹਵਾ ਇਹ ਆਪਣੇ ਆਪ ਅੰਦਰ ਆਪਣੇ ਖਿੱਚ ਲੈਂਦਾ, ਬਾਕੀ ਤੁਸੀਂ 10 ਜਾਂ 12 ਸਾਹ ਤੁਹਾਨੂੰ ਲਾਉਣੇ ਪੈਂਦੇ ਨੇ ਤੇ ਇਹ ਫੁੱਲ ਜਾਂਦਾ ਹੈ ਐਨ ਪੂਰਾ। ਤੇ ਆਪਾਂ ਨਾ ਇਹ ਦੋਨੇ ਚੀਜ਼ਾਂ ਤੁਹਾਨੂੰ ਨਾ ਖੋਲ ਕੇ ਦਿਖਾ ਦਿੰਦੇ ਆ। ਓਕੇ, ਵੈਸੇ ਇਹਦੇ ਵਿੱਚ ਹਨਾ ਇੱਕ ਹੋਰ ਵੀ ਆਉਂਦਾ ਏ, ਵੱਡਾ ਆਉਂਦਾ ਨਾ, ਵੱਡਾ ਜਿਹੜਾ ਹੈ ਵੱਡਾ ਵੀ ਆਉਂਦਾ ਏ, ਉਹ ਪਰ ਏਡਾ ਕੁ ਮੋਟਾ ਹੁੰਦਾ ਉਹ। ਓਕੇ, ਤੇ ਇਹ ਇੰਨਾ ਕੁ ਮੋਟਾ ਹੁੰਦਾ ਹੈ ਹਨਾ, ਪਰ ਇਹ ਜਿਆਦਾ ਸੇਫ ਹੈ, ਇਹਦੇ ਚ ਕੋਈ ਹਨਾ ਸੌਖੇ ਕਿਤੇ ਤਿੱਖੀ ਚੀਜ਼ ਖੁੱਬਦੀ ਨੀ, ਪਰ ਜਿਹੜਾ ਦੂਆ ਗੱਦਾ ਹੈ ਜਿੱਦਾਂ ਆਪਣੇ ਘਰ ਗੱਦੇ ਹੁੰਦੇ ਇੰਨੀ ਮਟਾਈ ਵਾਲਾ ਜਿਹੜਾ ਗੱਦਾ ਹੈ, ਉਹ ਚ ਜੇ ਕੋਈ ਚੀਜ਼ ਖੁੱਬ ਗਈ ਤਾਂ ਮੰਨ ਲਓ 0 ਹੈ, ਤੇ ਉਹਦੇ ਲਈ ਤੁਹਾਨੂੰ ਇੱਕ ਐਕਸਟਰਾ ਜਿਹੜਾ ਪੰਪ ਚੱਕਣਾ ਪੈਂਦਾ ਹੈ ਨਾ, ਪੰਪ ਵੀ ਚੱਕਣਾ ਪੈਂਦਾ ਉਹਦੇ ਲਈ। ਤੇ ਇਹ ਤੁਹਾਨੂੰ ਹਨਾ ਮੈਂ ਦੋਨੇ ਚੀਜ਼ਾਂ ਖੋਲ ਕੇ ਦਿਖਾ ਦਿੰਦਾ, ਠੀਕ ਹੈ ਜੀ। ਇਹਨਾਂ ਦਾ ਵੈਸੇ ਖਲਾਰਾ ਹੀ ਆ, ਕੋਈ ਗੱਲ ਨੀ ਜੀ, ਖੋਲ ਕੇ ਦਿਖਾ ਦਿੰਦੇ ਆ ਜੀ। ਤੇ ਆ ਇਹਦੇ ਨਾ ਇੱਦਾਂ ਇੱਕ ਨੱਪਦੂਆ ਹੁੰਦਾ ਚੂੜੀ ਵਾਲਾ, ਇਹ ਆਪਾਂ ਖੋਲ ਦੇਣਾ ਆ, ਠੀਕ ਹੈ। ਖੋਲਣ ਤੋਂ ਬਾਅਦ ਇਹਨੂੰ ਇੱਦਾਂ ਹੀ ਖੁੱਲ ਜਾਂਦਾ ਜੀ ਸਾਰਾ, ਠੀਕ ਹੈ ਜੀ, ਐ ਖੁੱਲ ਜਾਂਦਾ ਹੈ। ਤੇ ਇਹਦੇ ਚ ਇਹਨੂੰ ਛੱਡ ਦੇਣਾ ਆ 5-10 ਮਿੰਟ, ਠੀਕ ਹੈ। ਇਹਦੇ ਚ ਜਦੋਂ ਹਵਾ ਭਰਨੀ ਹੈ ਤੁਸੀਂ ਇਹਨੇ ਫੁੱਲ ਜਾਣਾ, ਤੇ ਇੰਨਾ ਇੰਚੀ ਕੁ ਮੋਟਾ ਹੋ ਜਾਂਦਾ ਇਹ, ਤੇ ਮੈਂ ਕਹਿੰਦਾ ਨਜ਼ਾਰੇ ਵਾਲੀ ਨੀਂਦ ਆਉਂਦੀ ਆ, ਕਦੇ ਨੀ ਤੁਸੀਂ ਫੀਲ ਕਰੋਗੇ ਕਿ ਤੁਸੀਂ ਘਰ ਪਏ ਆ ਕਿ ਬਾਹਰ ਪਏ ਆ, ਕੰਫਰਟੇਬਲ ਆ, ਕੰਫਰਟੇਬਲ ਹੈ ਜੀ, ਠੀਕ ਹੈ ਜੀ। ਤੇ ਏਦਾਂ ਹੀ ਆ ਵੀ ਹੁਣ ਤੁਹਾਨੂੰ ਖੋਲ ਕੇ ਦਿਖਾਈ ਦਿੰਦੇ ਆ ਜੀ, ਠੀਕ ਹੈ, ਸਲੀਪਿੰਗ ਬੈਗ ਵੀ, ਹਾਂਜੀ, ਕਿਉਂਕਿ ਜਾਣਕਾਰੀ ਪੂਰੀ ਦੇਣੀ ਚਾਹੀਦੀ ਆ ਚੰਗੀ ਤਰ੍ਹਾਂ, ਅੱਧੀ ਨੀ ਦੇਣੀ ਚਾਹੀਦੀ। ਚਲੋ ਆ ਹੋ ਗਿਆ ਜੀ ਆਪਣਾ ਸਲੀਪਿੰਗ ਬੈਗ, ਇਹਨੂੰ ਬਸ ਇੱਕੋ ਬਹੁਤ ਪ੍ਰੋਬਲਮ ਹੈ ਸਵੇਰ ਨੂੰ, ਇਹ ਨਾ ਸਵੇਰੇ ਸਵੇਰੇ ਤੁਹਾਡਾ ਜ਼ੋਰ ਬਹੁਤ ਲਵਾਉਂਦਾ ਹੈ, ਕਸਰਤ ਹੋ ਜਾਂਦੀ ਹੈ ਉਹਨੇ ਤਾਂ ਕਰਕੇ ਇਦਾਂ ਬਣਾਇਆ ਨਾ, ਜ਼ੋਰ ਲਵਾਉਂਦਾ ਹੈ ਜਦੋਂ ਨਾ ਇਹਨੂੰ ਬੰਨਣਾ ਇਦਾਂ ਵਿੱਚ ਪਾਉਣਾ ਪੈਂਦਾ ਹੈ, ਪਾਉਣਾ ਬੜਾ ਔਖਾ ਹੈ, ਲਫਾਫਾ ਜਿਹਾ ਇਹਦਾ ਛੋਟਾ ਹੈ। ਤੇ ਤੁਸੀਂ ਨਾ ਜੇ ਇਹਨੂੰ ਬੰਨਣ ਦੇ ਲਈ ਇਲਾਸਟਿਕ ਲੈ ਲੋਗੇ ਤਾਂ ਚੰਗੇ ਰਹਿ ਜਾਓਗੇ, ਪਹਿਲਾਂ ਇਹਨੂੰ ਲਪੇਟ ਕੇ ਇਲਾਸਟਿਕ ਬੰਨ ਲਓ, ਬੰਨਣ ਤੋਂ ਬਾਅਦ ਤੁਸੀਂ ਇਹਨੂੰ ਵਿੱਚ ਖੋਲ ਦਿਓ, ਜਿਹੜੀ ਸਾਡੀ ਸਕੀਮ ਆ ਹੈ ਜੀ ਆਪਣਾ ਸਲੀਪਿੰਗ ਬੈਗ ਜੀ, ਆ ਦੇਖ ਲਓ। ਤੇ ਇਹ ਅਸੀਂ ਹਨਾ ਐਕਸਲ ਸਾਈਜ਼ ਸਾਰਿਆਂ ਨਾਲੋਂ ਵੱਡਾ ਲਿਆ ਹੈ, ਘੱਟੋ ਘੱਟ 6.5-7 ਫੁੱਟ ਦਾ ਬੰਦਾ ਇਹਦੇ ਵਿੱਚ ਛੋ ਸਕਦਾ ਹੈ। ਤੇ ਜੈਪ ਜਿਹੜੀ ਮੈਂ ਗੱਲ ਕਰਦਾ ਸੀ ਉਹ ਇੱਦਾਂ ਸੀਗੀ, ਆ ਦੇਖਿਓ ਜਿਹੜੀ ਆ ਥਲੜੀ ਜੈਪ ਹੈ ਆਹ ਵਾਲੀ, ਹਾਂਜੀ, ਥਲੜੀ ਜੈਪ ਨਾਲ ਇੱਧਰਲੀ ਜੈਪ ਨੂੰ ਏਦਾਂ ਕਰ ਦੇਣਾ ਹੈ, ਜੁਆਇੰਟ ਕਰ ਦੇਣਾ, ਉੱਪਰਲੀ ਜੈਪ ਨਾਲ ਉੱਪਰ ਨੂੰ ਕਰ ਦੇਣਾ, ਫਿਰ ਦੋਨੇ ਜਿਹੜੀਆਂ ਚੀਜ਼ਾਂ ਹੈ ਤੁਹਾਡੀਆਂ ਆਪਸ ਚ ਜੁਆਇੰਟ ਹੋ ਜਾਂਦੀਆਂ, ਤੇ ਤੁਸੀਂ ਬੈਚੇ ਦੇ ਦੋਨੇ ਜੀ ਸੌ ਸਕਦੇ ਆ ਆਰਾਮ ਨਾਲ, ਠੀਕ ਹੈ ਜੀ। ਚਲੋ ਜੀ ਆਪਾਂ ਬੰਦਾ ਚੇਂਜ ਕਰ ਲਿਆ ਹਨਾ, ਹੁਣ ਦੇਖਦੇ ਆ ਮਨ ਨੂੰ ਕਿੰਨੀ ਕੁ ਇਨਫੋਰਮੇਸ਼ਨ ਆਉਂਦੀ ਹੈ, ਮੈਂ ਜਿੰਨੀ ਕੁ ਮੈਨੂੰ ਦੇਣੀ ਆ ਉਹਦੀ ਇਨਫੋਰਮੇਸ਼ਨ ਉਨੀ ਕੁ ਮੈਂ ਦਊਂਗੀ। ਚਲੋ ਠੀਕ ਹੈ, ਸੋ ਅਗਲੀ ਵਾਰੀ ਆ ਜੀ ਆਪਣੇ ਜਿਹੜੇ ਹੈਗੇ ਆ ਇਹ ਰੇਨਕੋਟ ਦੀ, ਇਹ ਹੈਗੇ ਆ ਟਾਈਡ ਵੀ ਦੇ, ਤੇ ਇਹ ਆਪਾਂ ਨੂੰ ਸਪੋਂਸਰ ਕੀਤੇ ਸੀਗੇ ਭੈਣ ਬਾਹਰ ਕੈਨੇਡਾ ਚ ਨੇ, ਉਹਨਾਂ ਨੇ ਆਪਣੇ ਲਈ ਲੈ ਕੇ ਆਏ ਸੀ ਇਹ, ਤੇ ਕਾਫੀ ਥਿਨ ਆ, ਤੇ ਇਹਦੇ ਵਿੱਚ ਜਰਾ ਸਾ ਵੀ ਪਾਣੀ ਨਹੀਂ ਆਉਂਦਾ, ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ ਆਪਾਂ, ਸਹੀ ਹੈ, ਹਾਲੇ ਤੱਕ ਆਪਾਂ ਇਹਦਾ ਯੂਜ ਨਹੀਂ ਕੀਤਾ, ਇੱਕ ਦਿਨ ਕੀਤਾ ਸੀ ਥੋੜਾ ਜਿਹਾ, ਕਿਉਂਕਿ ਮੀਂਹ ਵਿੱਚ ਤਾਂ ਆਪਾਂ ਬਾਹਰ ਨਹੀਂ ਨਿਕਲਦੇ ਕਿਉਂਕਿ ਬਹੁਤ ਸਮਾਨ ਹੈ ਆਪਣੇ ਕੋਲ ਗਿੱਲਾ ਹੋ ਜਾਣਾ, ਸੋ ਇਸ ਕਰਕੇ ਆਪਾਂ ਯੂਜ ਨਹੀਂ ਕੀਤਾ, ਗਾਹਾਂ ਯੂਜ ਇਹਦਾ ਜਰੂਰ ਕਰਾਂਗੇ, ਵਾਹਵਾ ਹੋਣਾ ਕਿਉਂਕਿ ਮੌਨਸੂਨ ਦਾ ਟਾਈਮ ਆਉਣਾ ਹੈ, ਇੱਥੇ ਫਿਰ ਮੀਂਹ ਪੈਣੇ ਆ, ਲਗਾਤਾਰ ਚੱਲਣਾ ਹੀ ਪੈਣਾ ਹੈ ਆਪਾਂ ਨੂੰ, ਉਹ ਵਰਕਰ ਦੀ ਮਾਂ ਕਿੰਨਾ ਜਰ ਗੈਰ ਨਾ ਉਹ ਮੀਂਹ ਤਾਂ ਨਿਕਲਣਾ ਹੀ ਪੈਣਾ, ਹਾਂ ਠੀਕ ਹੈ, ਖੋਲ ਇਹਨੂੰ ਦਵਾ ਦਵਾ, ਆ ਹੈ ਜੀ ਸਲੀਪਿੰਗ ਬੈਗ ਜੀ, ਲੋ ਜੀ
ਆ ਦੂਜਾ ਰੇਨਕੋਟ ਸਹੀ ਆ ਜੀ ਤੇ ਇਹ ਰੇਨਕੋਟ ਹੈ ਨਾ ਇੰਡੀਅਨ ਪ੍ਰਾਈਜ ਮੈਨੂੰ ਲੱਗਦਾ 8000 ਦਾ ਕਰੀਬ ਆਉਂਦਾ ਏ ਤੇ ਕਾਫੀ ਬੈਸਟ ਹੈ ਬਾਕੀ ਯੂਜ਼ ਕਰਕੇ ਆਪਾਂ ਪ੍ਰੋਪਰ ਤੁਹਾਨੂੰ ਇਹਦਾ ਵੀ ਦੱਸ ਦਿਆਂਗੇ ਜੀ ਠੀਕ ਹੈ ਜੀ ਉਸ ਤੋਂ ਬਾਅਦ ਆਪਾਂ ਕੱਪੜਿਆਂ ਵੱਲ ਚੱਲ ਜਾਂਦੇ ਆ ਜੀ ਕੱਪੜੇ ਆਪਾਂ ਬਹੁਤੇ ਨਹੀਂ ਚੱਕੇ ਕੱਪੜੇ ਬਹੁਤ ਘੱਟ ਚੱਕੇ ਆ ਜਿੰਨਾ ਘੱਟ ਤੋਂ ਘੱਟ ਕੱਪੜਿਆਂ ਦਾ ਭਾਰ ਹੋਵੇ ਓਨਾ ਤੁਹਾਡੇ ਲਈ ਵਧੀਆ ਸਹੀ ਹੈ ਜੀ ਆਪਾਂ ਦੋ ਕਲੋਰਾਂ ਚੱਕੀਆਂ ਆ ਪਾ ਲੈ ਦੀਆਂ ਅਸੀਂ ਹਾਂ ਰਲਮੇ ਮਲਮੇ ਟੀ ਸ਼ਰਟਾਂ ਵੀ ਇੱਕ ਦੂਸਰੇ ਦੀਆਂ ਪਾ ਲੈ ਦੀਆਂ ਪਜਾਮੇ ਵੀ ਪਾ ਲੈ ਦੇ ਕਿਉਂਕਿ ਸਫ਼ਰ ਚ ਇੱਦਾਂ ਚੱਲਦਾ ਸਹੀ ਹੈ ਪਸੰਦ ਏ ਰੰਗ ਇਹ ਆ ਪਸੰਦ ਹੁੰਦੀ ਹੈ ਨਾ ਬੰਦੇ ਦੀ ਆਪੋ ਆਪਣੀ ਸਹੀ ਆ ਜੀ ਅੱਗੇ ਚਲੋ ਜੀ ਅੱਗੇ ਆ ਗਈਆਂ ਜੀ ਆਪਣੀਆਂ ਟੀ ਸ਼ਰਟਾਂ ਇਹ ਵੀ ਆਪਾਂ 5-6 ਚੱਕੀਆਂ ਆ ਬਾਕੀ ਨਹੀਂ ਚੱਕਦੇ ਤੇ ਰਲਮੀਆਂ ਮਿਲਮੀਆਂ ਅਸੀਂ ਇੱਕ ਦੂਸਰੇ ਦੀਆਂ ਪਾ ਲਈ ਦੀਆਂ ਜੀ ਨਵੀਆਂ ਲੈ ਸਕਦਾ ਹਾਂਜੀ ਦੋਨੋ ਹੀ ਠੀਕ ਹੈ ਸਹੀ ਹੈ ਜੀ ਇਹਦੇ ਵਿੱਚ ਆਪਾਂ ਚੱਕੇ ਆ ਜੀ ਇੱਕ ਨਾਈਟ ਸੂਟ ਹਾਂ ਜਿਹੜਾ ਰਾਤ ਨੂੰ ਪਾਉਣਾ ਆ ਤੇ ਇੱਕ ਹੋਰ ਚੱਕੇ ਆ ਪੀਅਰ ਮੋਟਾ ਦੇ ਨਾਲ ਹੁੱਡੀ ਆ ਇਹ ਗਾਹਾਂ ਕਿਤੇ ਕੰਮ ਆਊਗਾ ਜਦੋਂ ਮਾਈਨਸ ਚ ਜਾਵਾਂਗੇ ਤੀਜਾ ਇਹ ਹੋ ਗਿਆ ਕੋਈ ਨੀ ਹੈਗਾ ਨਹੀਂ ਹੈਗਾ ਹਾਲੇ ਆ ਗਾਹਾਂ ਆ ਜਿਹੜੀ ਆਹ ਪਈ ਆ ਇਹ ਏਡੀ ਸ਼ਤਾਨ ਆ ਦੱਸਦੀ ਨੀ ਆਹ ਇਹ ਕੋਟੀ ਜਿਹੜੀ ਘਸਾਉਣੀ ਰੋਜ਼ ਇਹ ਮੇਰੇ ਕਿੱਥੇ ਤੇਰੇ ਵਾਲੇ ਕੱਪੜੇ ਮੇਰੇ ਨੀ ਆਉਂਦੇ ਕੋਟੀਆਂ ਤੇਰੀਆਂ ਤੂੰ ਟੈਟਿਆਂ ਨਾਲ ਕੁੜੀਆਂ ਵਾਲੀਆਂ ਕੋਟੀਆਂ ਇਹ ਥੋੜੀ ਆਉਣੀਆਂ ਸਹੀ ਆ ਸੋ ਇੱਕ ਹਾਂ ਇਹ ਚੱਕੀ ਓ ਅੱਧੀਆਂ ਬਾਹਾਂ ਦੀ ਅਸੀਂ ਜੇ ਜਿਆਦਾ ਠੰਡ ਹੋ ਜਾਵੇ ਤੇ ਇੱਕ ਮਨ ਕੌਰ ਲਈ ਆਹ ਲਾਲ ਚੱਕੀ ਓ ਆ ਸਹੀ ਆ ਜੀ ਕੱਪੜੇ ਬਸ ਆਹ ਹੀ ਆ ਜੀ ਸਾਡੇ ਕੋਲ ਬਾਕੀ ਅੰਡਰ ਗਾਰਮੈਂਟ ਆ ਜੀ ਠੀਕ ਆ ਜੀ ਹੁਣ ਆਪਾਂ ਚੱਲਦੇ ਆ ਜੀ ਕਿਚਨ ਬਾਅਦ ਚੋ ਕਰਦੇ ਆ ਪਹਿਲਾਂ ਇਧਰਲੀ ਸਾਈਡ ਆ ਜਾਓ ਤੇ ਬੰਦਾ ਚੇਂਜ ਕਰ ਲੈਣੇ ਮੈਂ ਆਉਣਾ ਤੁਸੀਂ ਇੱਧਰ ਆ ਜਾਓ ਬੰਦਾ ਚੇਂਜ ਹੋ ਗਿਆ ਜੀ ਇਲੈਕਟ੍ਰੋਨਿਕ ਸਮਾਨ ਦਾ ਫਿਰ ਆਪਾਂ ਨੂੰ ਪਤਾ ਨਾ ਸਹੀ ਗੱਲ ਹੈ ਇਹ ਆਪਣੀ ਵੀਡੀਓ ਬਣਾ ਕੇ ਸੈੱਟ ਦਿੰਦੇ ਕੱਚੀ ਭੁੰਨੀ ਮੈਨੂੰ ਪਤਾ ਲੱਗਦਾ ਕਿ ਮੈਂ ਉਹਨੂੰ ਕਿੱਦਾਂ ਵੱਧਦਾ ਆ ਜਿਸ ਕਾ ਕੰਮ ਉਸੀ ਕੋ ਸਾਜੇ ਉਹ ਹਮਕੋ ਤੁਮ ਕੋ ਕਰਦੀ ਰਹਿੰਦੀ ਮੈਨੂੰ ਸਮਝ ਵੀ ਨਹੀਂ ਲੱਗਦਾ ਕਿੱਥੋਂ ਕੱਟਣਾ ਕਿੱਥੋਂ ਨਹੀਂ ਹਿੰਦੀ ਬੋਲਣੀ ਔਖੀ ਪਤਾ ਕਿੰਨੀ ਹੈ ਸਹੀ ਆ ਜੀ ਆ ਜਾ ਜੀ ਥੋੜਾ ਥੱਲੇ ਨੂੰ ਤੇ ਆ ਜੀ ਆਪਾਂ ਇੱਕ ਬੁੱਕ ਰੱਖੀ ਹੋਆ ਇਹਦੇ ਵਿੱਚ ਆਪਾਂ ਸਾਰਾ ਬਾਇਓਡੇਟਾ ਲਿਖਦੇ ਆ ਜਿੱਦਾਂ ਮੰਨ ਲਓ ਕਿੰਨਾ ਕਿਲੋਮੀਟਰ ਕੱਢਿਆ ਕੌਣ ਆਪਾਂ ਨੂੰ ਅੱਜ ਮਿਲਿਆ ਉਹਦਾ ਫਿਰ ਨੰਬਰ ਹੈ ਫਿਰ ਆਪਾਂ ਲਿਖ ਕੇ ਰੱਖੀ ਦਾ ਕਿ ਕੱਲ ਨੂੰ ਆਪਾਂ ਨੂੰ ਪ੍ਰੋਬਲਮ ਨਾ ਆਵੇ ਕਿਉਂਕਿ ਫੋਨ ਚ ਆਪਾਂ ਸੇਵ ਤਾਂ ਕਰ ਸਕਦੇ ਪਰ ਆਪਾਂ ਨੂੰ ਨਾਮ ਚੇਤੇ ਨੀ ਸਹੀ ਗੱਲ ਹੈ ਮੰਨ ਲਓ ਕਿ ਇੱਥੇ ਬਾਇਓਡੇਟਾ ਆਪਾਂ ਪੂਰਾ ਲਿਖਦੇ ਆ ਇਹ ਆਪਾਂ ਇੱਕ ਬੁੱਕ ਰੱਖੀ ਹੋਆ ਠੀਕ ਹੈ ਲਾਸਟ ਟਾਈਮ ਰੱਖੀ ਸੀ ਇਹਦੇ ਵੀ ਜਿੱਦਾਂ ਨਾ ਬੁੱਕ ਦੀ ਇੱਕ ਖਾਸੀਅਤ ਹੈ ਇਹਦੇ ਵਿੱਚ ਨਾ ਦੋ ਕੁ ਪੇਜ ਨੇ ਮਾਰਕਰ ਵਾਲੇ ਇੱਥੇ ਜਿੱਦਾਂ ਮਰਜ਼ੀ ਤੁਸੀਂ ਜਿੱਦਾਂ ਮਾਰਕਰ ਹੈ ਇਹਨਾਂ ਆਹ ਲਿਖ ਲਿਆ ਤੇ ਲਿਖਣ ਤੋਂ ਬਾਅਦ ਇਹਨਾਂ ਏਦਾਂ ਰੱਬ ਵੀ ਕਰ ਸਕਦੇ ਆ ਠੀਕ ਹੈ ਜੀ ਇਹਨਾਂ ਦੇ ਬੰਦੇ ਦੇ ਗੋਲ ਜਿਹੜੇ ਹੁੰਦੇ ਨੇ ਅਗਲੇ ਉਹ ਬੰਦਾ ਲਿਖ ਲੈਂਦਾ ਹੈ ਸਹੀ ਗੱਲ ਤੇ ਫਿਰ ਪੂਰੇ ਕਰ ਲੈਂਦਾ ਠੀਕ ਹੈ ਜੀ ਕਾਪੀ ਹੋ ਗਈ ਤੇ ਉਸ ਤੋਂ ਬਾਅਦ ਆਪਾਂ ਡਕੈਥਲੋਨ ਤੋਂ ਆਹ ਲਾਈਟ ਲਈ ਹੋ ਜੀ ਠੀਕ ਹੈ ਜੀ ਕਾਫੀ ਤੇਜ ਲਾਈਟ ਹੈ ਇਹ ਰਾਤ ਨੂੰ ਜਿੱਦਾਂ ਹੁਣ ਅਸੀਂ ਕੈਂਪਿੰਗ ਕਰਦੇ ਆ ਸਾਡੇ ਕੋਲ ਕੋਈ ਹੋਰ ਲਾਈਟ ਨਹੀਂ ਹੁੰਦੀ ਸਿਰਫ ਆਹ ਲਾਈਟ ਹੈ ਜਿਹਦੇ ਨਾਲ ਅਸੀਂ ਰਾਤ ਨੂੰ ਆਪਣੇ ਕਮਰੇ ਦੇ ਵਿੱਚ ਲੋ ਕਰੀਦੀ ਆ ਠੀਕ ਹੈ ਜੀ ਇਹਦਾ ਇੱਕ ਪੁਆਇੰਟ ਹੈ ਰੈਡ ਕਲਰ ਦੀ ਲਾਈਟ ਦਿੰਦਾ ਫਿਰ ਇੱਕ ਦੋ ਤੇ ਤਿੰਨ ਤੇ ਸੱਤ ਜਾਣੇ ਹੋ ਇੰਨੀ ਤਿੱਖੀ ਲਾਈਟ ਹੈ ਨਾ ਮੰਨ ਲਓ ਕਿ ਕਾਫੀ ਦੂਰ ਦਰਖਤ ਹੈ ਉਹ ਵੀ ਤੁਹਾਨੂੰ ਐਨ ਸਾਫ਼ ਦੀਦਾ ਹੈ ਤੇ ਇਹ ਵੀ ਆਪਾਂ ਡਕੈਥਲੋਨ ਤੋਂ ਪਰਚੇਸ ਕੀਤੀ ਸੀ ਇਹ ਲਾਈਟ ਡਕੈਥਲੋਨ ਤੋਂ 2000 ਦੀ ਆਉਂਦੀ ਹੈ ਵੈਸੇ 500 ਤੋਂ ਸਟਾਰਟ ਹੋ ਜਾਂਦੀ ਹੈ 500 1000 2000 3000 ਤੱਕ ਲਾਈਟਾਂ ਜਾਂਦੀਆਂ ਨੇ ਇਹਨੂੰ ਤੁਸੀਂ ਆਪਣੇ ਐ ਕਰਕੇ ਹੈ ਨਾ ਏਦਾਂ ਮੱਥੇ ਤੇ ਵੀ ਲਾ ਸਕਦੇ ਹੋ ਤੇ ਇਹ ਏਦਾਂ ਥੱਲੇ ਨੂੰ ਵੀ ਹੋ ਜਾਂਦੀ ਹੈ ਐਡਜਸਟੇਬਲ ਹੈ ਨਾ ਆ ਜਗ ਪਈ ਲਾਈਟ ਤੇ ਇਹਨੂੰ ਤੁਸੀਂ ਨਾ ਆਪਣੀ ਏਦਾਂ ਪੈਰ ਵੱਲ ਨੂੰ ਵੀ ਕਰ ਸਕਦੇ ਆ ਦੇਖੋ ਹੱਥਾਂ ਤੇ ਜਿੱਦਾਂ ਤੁਸੀਂ ਇੱਥੋਂ ਕੋਈ ਵੀ ਕੰਮ ਕਰਦੇ ਆ ਕੋਈ ਚੋਪਿੰਗ ਕਰਦੇ ਆ ਤੁਸੀਂ ਏਦਾਂ ਹੱਥ ਇਸਤੇਮਾਲ ਕਰ ਸਕਦੇ ਜਿਹੜੀ ਲਾਈਟ ਨੂੰ ਥੱਲੇ ਕਰਕੇ ਜੇ ਫਰੰਟ ਤੇ ਤੁਰਨਾ ਆ ਤਾਂ ਫਿਰ ਏਦਾਂ ਲਾਈਟ ਆ ਜਾਂਦੀ ਹੈ ਠੀਕ ਹੈ ਜੀ ਤੇ ਆ ਹੋ ਗਏ ਜੀ ਬੰਦ ਹੁਣ ਮੈਨੂੰ ਪਿਆਰ ਨਾਲ ਲਾਉਣੀ ਪੈਣੀ ਕਿਤੇ ਪਰਨਾ ਨਾ ਲੈ ਜਾਏ ਖੁੱਲ ਜਾਵੇ ਲਓ ਜੀ ਆ ਜਾਓ ਪੁੰਜੇ ਜੀ ਤੇ ਉਸ ਤੋਂ ਬਾਅਦ ਫਿਰ ਆਪਣੇ ਕੋਲ ਹੈਗਾ ਹੈ ਜੀ ਲੈਪਟਾਪ ਐਪਲ ਦਾ ਲੈਪਟਾਪ ਹੈ ਤੇ ਇਹਦੇ ਲਈ ਆਪਾਂ ਆਹ ਕੇਸ ਲਿਆ ਏ
मगरे बनिया हुंदा लास्टिक नाल एन घट के पर ए, कोई भी प्रॉब्लम क्रिएट नहीं हुई एन वधिया चल रहा है यानी कि लैपटॉप वधिया केस है हार्ड केस है ठीक है जी उस तो बाद असी हार्ड ड्राइव चकी एक नाल पिछली बार हार्ड ड्राइव नहीं लई सी फिर प्रॉब्लम बहुत हुंदी आ कट्टण च जो ब्लॉग वड्डा तुसी शूट कर लैंदे आ फिर कट्टण च मुश्किल होंदी इसलिए 2 टीबी दी हार्ड ड्राइव आपां नाल चकी हो जी ठीक है जी ओके जी ते ए असी चकी हो क्योंकि इहदी सानू जरूरत है कई बंदे फोन दे विच एडिट करदे ने हना ਤੇ ਉਹਨਾਂ ਨੂੰ ਫਿਰ ਇਸ ਚੀਜ਼ ਦੀ ਨਹੀਂ ਲੋੜ ਪੈਂਦੀ ਇਹ ਜਾਣੀ ਕਿ ਬੰਦੇ ਬੰਦੇ ਤੇ ਡਿਪੈਂਡ ਆ ਕਿ ਮੈਂ ਲੈਪਟਾਪ ਚ ਕਰਦਾ ਤਾਂ ਕਰਕੇ ਮੈਨੂੰ ਇਹਦਾ ਯੂਜ਼ ਕਰਨਾ ਪੈਂਦਾ ਠੀਕ ਹੈ ਜੀ ਉਸ ਤੋਂ ਬਾਅਦ ਆਪਾਂ ਇੱਕ ਛੋਟੀ ਜਿਹੀ ਫੋਨ ਦੀ ਗਿੰਬਲ ਲਈਓ ਆ ਆਹਾ ਐਂ ਕਰਕੇ ਇਦਾਂ ਗੱਲ ਕਰਨ ਨੂੰ ਹੈਨਾ ਹਾਂਜੀ ਪਰ ਇਹਦਾ ਲਈ ਯੂਜ਼ ਆਪਾਂ ਨਹੀਂ ਕੀਤਾ ਤੇ ਉਸ ਤੋਂ ਬਾਅਦ ਆਹ ਆਪਣੇ ਕੋਲ ਰੋਡ ਦੇ ਮਾਈਕ ਨੇ ਰੋਡ ਕੰਪਨੀ ਦੇ ਨੇ 3 ਮਾਈਕ ਨੇ ਇਹ ਤੇ ਇਹ ਵੀ ਸਾਨੂੰ ਬਾਹਰੋਂ ਸਾਡੇ ਸਬਸਕ੍ਰਾਈਬਰ ਨੇ ਸਾਨੂੰ ਸਪਾਂਸਰ ਕੀਤੇ ਸੀ ਉਹਨਾਂ ਨੂੰ ਇਹ ਸੀ ਕਿ ਆਵਾਜ਼ ਤੁਹਾਡੀ ਹੈ ਨਾ ਮਨ ਕੌਰ ਦੀ ਘੱਟ ਆਉਂਦੀ ਹੈ ਹਾਂਜੀ ਤੇ ਇਹਦਾ ਅਸੀਂ ਕਿਤੇ ਕਿਤੇ ਯੂਜ਼ ਕਰ ਲਈਦਾ ਕਿਤੇ ਕਿਤੇ ਨਹੀਂ ਕਰੀਦਾ ਪਰ ਇਹਦਾ ਜਦੋਂ ਗਾਹਾਂ ਨਿਕਲ ਗਿਆ ਫਿਰ ਇਹਦਾ ਪ੍ਰੋਪਰ ਯੂਜ਼ ਆਪਾਂ ਕਰਿਆ ਕਰਾਂਗੇ ਜਦੋਂ ਅਸੀਂ ਪ੍ਰੋਪਰ ਕੈਂਪਿੰਗ ਮੈਦਾਨੀ ਏਰੀਆ ਚ ਕਰਨੀ ਸਟਾਰਟ ਕਰਦੇ ਹਾਂਜੀ ਠੀਕ ਹੈ ਜੀ ਤੇ ਉਸ ਤੋਂ ਬਾਅਦ ਆਪਣੇ ਕੋਲ ਇੱਕ ਵੱਡੀ ਗਿੰਬਲ ਹੈ ਮੰਨ ਲਓ ਕਿ ਤੁਸੀਂ ਦੋਨੇ ਜਾਣੇ ਟਰੈਵਲ ਕਰਦੇ ਆ ਤੁਸੀਂ ਕਿਸੇ ਚੀਜ਼ ਨੂੰ ਛੱਡਣਾ ਏ ਹਨਾ ਉੱਥੇ ਕੈਮਰਾ ਲਾ ਕੇ ਤੁਸੀਂ ਕੋਲ ਦੀ ਲੰਘ ਸਕਦੇ ਇਹਨਾਂ ਨੇ ਵੈਸੇ ਅਸੀਂ ਯੂਜ਼ ਕੀਤਾ ਨਹੀਂ ਹੈਗਾ ਪਰ ਆਉਣ ਵਾਲੇ ਸਮੇਂ ਚ ਜ਼ਰੂਰ ਕਰਾਂਗੇ ਤੇ ਆਹ ਵਾਲੀ ਗਿੰਬਲ ਹੈ ਆਪਾਂ ਚੱਕੀ ਓ ਇਹ ਪੂਰੀ ਦੀ ਪੂਰੀ ਮੈਟਲ ਦੀ ਗਿੰਬਲ ਹੈ ਤੇ ਏਦਾਂ ਕਰਕੇ ਇਹ ਖੁੱਲ ਜਾਂਦੀ ਹੈ ਠੀਕ ਹੈ ਜੀ ਤੇ ਕਾਫੀ ਲੰਬੀ ਹੋ ਜਾਂਦੀ ਹੈ ਇਹ ਇਹਦੇ ਪੈਰ ਸਾਰੇ ਖੁੱਲਣ ਤੋਂ ਬਾਅਦ ਹਨਾ ਘੱਟੋ ਘੱਟ ਇੱਥੇ ਇੱਕ ਹਾਈਟ ਆ ਜਾਂਦੀ ਇਹਦੀ ਇੱਥੋਂ ਤੁਸੀਂ ਸ਼ੂਟ ਕਰ ਸਕਦੇ ਹੋ ਠੀਕ ਹੈ ਜੀ ਹਾਂਜੀ ਇਹ ਗਿੰਬਲ ਹੋ ਗਈ ਤੇ ਉਸ ਤੋਂ ਬਾਅਦ ਸਾਰੇ ਨਾਲੋਂ ਸਪੈਸ਼ਲ ਚੀਜ਼ ਜਿਹਦੇ ਕਰਕੇ ਆਪਾਂ 4-5 ਦਿਨ ਬਾਹਰ ਕੈਂਪਿੰਗ ਕਰਦੇ ਆ ਹਾਂਜੀ ਉਹ ਹੈਗੀ ਆ ਜੀ ਆਪਣੀ ਆਹ ਚੀਜ਼ ਈਕੋ ਫਲੋ ਦਿਲ ਜਾਣ ਤੋਂ ਪਿਆਰੀ ਆ ਇਹ ਵਾਲੀ ਚੀਜ਼ ਈਕੋ ਫਲੋ ਦਾ ਇਹ ਬੈਟਰ ਆ ਇਹ ਥੋੜਾ ਲਾਗੇ ਆ ਕੇ ਦਿਖਾ ਦੇ ਮੰਨੇ ਆਹ ਦੇਖੋ ਜੀ ਤੇ ਇਹ ਤੇ ਤੁਸੀਂ ਫੋਨ ਚਾਰਜ ਕਰ ਲਓ ਗੋਪਰੋ ਚਾਰਜ ਕਰ ਲਓ ਲੈਪਟਾਪ ਕਰ ਲਓ ਬਲਬ ਲਾ ਲਓ ਫਰਿੱਜ ਲਾ ਲਓ ਟੀਵੀ ਲਾ ਲਓ ਏਸੀ ਲਾ ਲਓ ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਨਾ ਤੇ ਮੈਨੂੰ ਲੱਗਦਾ ਹੈ ਕਿ ਸਾਈਕਲ ਤੇ ਤਾਂ ਕਿਸੇ ਕੋਲ ਵੀ ਇਹ ਹੈ ਨਹੀਂ ਜਿਨ੍ਹਾਂ ਨੇ ਇਹ ਚੀਜ਼ ਚੱਕੀ ਹੋ ਆ ਤੇ ਗੱਡੀ ਚ ਵੀ ਹਲੇ ਕਿਸੇ ਨੇ ਲਈ ਨੀ ਚੰਡੀਗੜ੍ਹ ਤੱਕ ਵੀ ਏਦਾਂ ਦੀ ਬੈਟਰੀ ਹਲੇ ਕਿਸੇ ਨੇ ਪਰਚੇਜ਼ ਨਹੀਂ ਕੀਤੀ ਮੁੰਬਈ ਦਿੱਲੀ ਉਦਾਂ ਦੇ ਏਰੀਆ ਦੇ ਵਿੱਚ ਬਲੌਗਰ ਇਹਨੂੰ ਯੂਜ਼ ਕਰਦੇ ਨੇ ਆਪਣੇ ਹਲੇ ਪੰਜਾਬ ਚ ਮੈਨੂੰ ਲੱਗਦਾ ਕਿ ਪਹਿਲੀ ਆਈ ਹੋਊਗੀ ਇਹ ਈਕੋ ਫਲੋ ਦੀ ਬੈਟਰੀ ਤੇ ਇਹ ਆਪਣਾ ਬਹੁਤ ਸਾਥ ਦਿੰਦੀ ਹੈ ਇਹਦੇ ਕਰਕੇ ਹੀ ਆਪਾਂ ਬਾਹਰ ਕੈਂਪਿੰਗ ਕਰ ਸਕਦੇ ਹਾਂ ਠੀਕ ਹੈ ਜੀ ਵੈਸੇ ਇਹਦੀ ਕੀਮਤ 67,000 ਰੁਪਇਆ ਹੈ ਐਮਾਜ਼ੋਨ ਤੇ ਪਰ ਅਸੀਂ ਕੰਪਨੀ ਨਾਲ ਗੱਲ ਕਰਕੇ ਇਹਨੂੰ 52,000 ਦਾ ਲਿਆ ਹੈ ਤੇ ਕਈ ਬੰਦਿਆਂ ਨੇ ਸੋਚਣਾ ਹੈ ਕਿ ਕਿੰਨੇ ਸਦਾਈ ਆ ਕਿੰਨੇ ਕਮਲੇ ਆ ਵੀ 52,000 ਦੀ ਇਹ ਚੀਜ਼ ਚੱਕੀ ਹੋ ਆ ਨਾ ਪਰ ਬਾਈ ਇਹ ਸੋਚੋ ਸਾਡੇ ਕੋਲ ਬਹੁਤ ਚੀਜ਼ਾਂ ਨੇ ਚਾਰਜ ਕਰਨ ਲਈ ਤੇ ਇਹ ਵਲੌਗ ਡੇਲੀ ਡੇਲੀ ਅਪਲੋਡ ਕਰਨਾ ਹੈ ਤੁਹਾਨੂੰ ਹੋਟਲ ਲੈਣਾ ਪੈਣਾ ਹੋਟਲ ਦਾ 1000 ਰੁਪਇਆ ਦਊਂਗੇ ਤਾਂ 50 ਦਿਨਾਂ ਦੇ ਵਿੱਚ ਬੈਟਰੀ ਦੇ ਪੈਸੇ ਚਲੇ ਜਾਣੇ ਆ ਹੋਟਲਾਂ ਨੂੰ ਤੇ ਜੇ ਅਸੀਂ 50 ਦਿਨ ਵੀ ਬਾਹਰ ਟੈਂਟ ਚ ਰਾਤਾਂ ਕੱਟ ਲਈਆਂ ਤਾਂ ਸਾਡੀ ਇਹ ਫ੍ਰੀ ਹੋ ਜਾਣੀ ਆ ਸਮਝਦੇ ਆ ਨਾ ਤੁਸੀਂ ਤੇ ਇਦੂ ਬਾਅਦ ਬਾਈ ਆਹ ਇੱਕ ਬੈਗ ਹੈ ਇਹ ਵੀ ਮੈਨੂੰ ਲੱਗ ਗਿਆ ਦਿਖਾ ਦੇਈ ਇਹ ਬੈਗ ਦੇ ਵਿੱਚ ਆਪਣੇ ਅਲੱਗ ਅਲੱਗ ਚਾਰਜਰ ਨੇ ਠੀਕ ਹੈ ਜੀ ਕੋਈ ਮਾਈਕ ਦੇ ਚਾਰਜਰ ਨੇ ਆਹ ਐਪਲ ਦਾ ਫੋਨ ਦਾ ਚਾਰਜਰ ਹੋ ਗਿਆ ਆਹ ਆਪਣਾ ਹੋ ਗਿਆ ਲੈਪਟਾਪ ਦਾ ਫਿਰ ਇਹਦੀਆਂ ਲੀਡਾਂ ਸਾਰਿਆਂ ਦੀਆਂ ਤੇ ਆਹ ਇੱਕ ਹੋਰ ਚਾਰਜਰ ਆ ਮਨ ਕੌਰ ਦਾ ਸੈਮਸੰਗ ਦਾ ਜਿਹੜਾ 250 ਚੱਲਦਾ ਏ ਪਰ ਉਹ ਹੀ ਚਲਾਈ ਜਾਂਦੀ ਪਰ ਇਹ ਦੱਸੋ ਫਿਰ ਰੇਂਜਾਂ ਕਿੰਨੀਆਂ ਆਉਂਦੀਆਂ ਫੋਨਾਂ ਦੀਆਂ ਚੰਗੀ ਆ ਕਦੇ ਇਹ ਨੀ ਕਿਹਾ ਕਿ ਮੈਨੂੰ ਵੀ ਐਪਲ ਦਾ ਫੋਨ ਲੈ ਦੇ ਵਿਚਾਰਾ ਟੁੱਟਿਆ ਪਿਆ ਮੈਂ ਤੁਹਾਨੂੰ ਦਿਖਾਉਣਾ ਉਹਦਾ ਕੀ ਹਾਲ ਹੈ ਤੇ ਆਹ ਬਾਈ ਜਿਹੜੇ ਮਨ ਕੌਰ ਮਾਈਕ ਯੂਜ ਕਰਦੀ ਆ ਮਾਈਨੋ ਕੰਪਨੀ ਦਾ ਨਾ ਆਹ ਵਾਲੀ ਕੰਪਨੀ ਆ ਹਾਂਜੀ ਤੇ ਆਹ ਯੂਜ ਕਰਦੀ ਆ ਮਨ ਕੌਰ ਤੇ ਆਵਾਜ਼ ਇਹਦੀ ਕਾਫੀ ਸੋਹਣੀ ਆਉਂਦੀ ਹੈ ਹਿੰਦੀ ਵਾਲੇ ਚੈਨਲ ਤੇ ਇਹ ਯੂਜ ਕਰਦੀ ਆ ਤੇ ਉਸ ਤੋਂ ਬਾਅਦ ਬਾਈ ਆਹ ਇੱਕ ਆਪਣੇ ਕੋਲ ਮਸ਼ੀਨ ਹੈ ਇਹਨੂੰ ਕਹਿੰਦੇ ਨੇ ਗੋਪਰੋ ਤੇ ਇਹਦਾ ਪੰਜਾਬੀ ਚੈਨਲ ਤੇ ਆਪਾਂ ਇਹਦਾ ਯੂਜ਼ ਨਹੀਂ ਕਰਦੇ ਇਹਨੂੰ ਸਿਰਫ ਮਨ ਕੌਰ ਹੀ ਯੂਜ਼ ਕਰਦੀ ਆਪਣੇ ਹਿੰਦੀ ਚੈਨਲ ਦੇ ਨਹੀਂ ਤੇ ਇਹ ਏਡਾ ਲੰਬਾ ਵੀ ਹੋ ਜਾਂਦਾ ਤੇ ਛੋਟੂ ਵੀ ਹੋ ਜਾਂਦਾ ਏ ਤੇ ਇਹਦੇ ਲਈ ਆਪਾਂ ਹੁਣ ਫੇਰ ਨਵਾਂ ਜਿਗਾਰਡਮੈਂਟ ਬਣਾਇਆ ਸਾਈਕਲ ਤੇ ਗੱਲ
कर लेंदी है अपनी। सही है जी, गोप्रो हो गया। आ गोप्रो दिया एक्स्ट्रा बैटरिया ने है ना, क्योंकि जो तुम है ना नॉर्थ वाल की साइड आने तो जरा अपने ठंड आडिया बैटरिया अद्धा चूस लेनिया, मान लो जी अपने एरिए 100% काम कर दी इतने 50% करूगी, चाहे वह फोन है चाहे गोप्रो आ कुछ भी आदिया बैटरिया जी दो जड़िया एक्स्ट्रा आप लैके घूमी दी। ठीक है जी, आगा है जी थानू सारे नू पता ही है एक्सटेंशन लीड है जदो आपां कमरा लईदा है 5-7 दिन बाद सारा ही गवर्नमेंट ला लईदा। ठीक है जी, हां जी। होर कोई चीज इथे मतलब आ तां फिर अपने हो गया जी आधार कार्ड हो गया सारे आई डी रखी दे आपां आई डी अपनिया ते आह सीटियां हो गईयां ए भी तुहानू दस दिंदे आ कि जानवर जे कुत्ता बांदर ते शेर भी शायद जे पैंदा है तां सीटी नाल ओह डर जाते ने। हां जी, साउंड तो डरते आ, साउंड तो डरते, इसलिए आप रखिया है। हुण आप पहला किचन वाल चलते हैं, मन कर थानू किचन का समान दिखाऊगी, उस तो बाद फिर साइकिल का की चक्या है वो आप दिखाऊंगा।